किसान वीरो राम राम सत श्री अकाल नमस्कार। सारे किसान भरावां दा ट्रैक्टर एंड खेती टैक यूट्यूब चैनल ते मोस्ट वेलकम है। तो जो अपनी अज की वीडियो है महिंद्रा नोवो 605 DI CRDI वाला मॉडल है किसान वीरो। CRDI इंजन है 2022 मॉडल। तो ये अज वीडियो दिखावांगे कंप्लीट है। तो पहले आप ना थोड़ा चला के चैक करने की आवाज़ वगैरह तो सुनाने, तो फिर बाकी की शो वगैरह चुक के इंजन भी चैक करावांगे तो फंक्शन दसांगे सारे। ये थोड़ा जिहा किसान वीरों मैं चला के चैक किया तो आवाज़ ये सुननी होगी ट्रैक्टर की। तो बाकी शो खुल गई आ, खोल ली आप चलते चलते मीनिंग। तो हुण सारी तुहानूं जानकारी देंगे ये इंजन की। जे आप फ्रंट तो गल करिए किसान वीरों तो ड्राई एयर क्लीनर है। तो काफ़ी जो एयर क्लीनर का साइज़ है बड़ा अपनी कैटागरी च। तो जी तुसी इंडीकेटर देख सकते हो, इसका सीधा कनैक्शन डैशबोर्ड च। जे तुहाडा कल नूं इंडीकेटर चोक वगैरह हो जाता तो सानूं जिहड़ा अलार्म है वो डैशबोर्ड च आ जाएगा। तो यही यही काम है इंडीकेटर का भी कोई रिस्क ना होए, अलार्म आ जाता किसान नूं जे ये चोक वगैरह हो जाता कई बार नहीं याद रहता। तो बाकी हुण आ जाइए आप इंजन ते CRDI। पहले तो सब तो किसान वीरों तुहानूं दस देना CRDI काफ़ी किसानों के माइंड च जेह्ड़े मीनिंग नहीं पता थोड़ा जिन्होंने टेक्नोलॉजी का भी CRDI पता नहीं किहड़ी बला आ गई है नवीं की दा मीनिंग है। CRDI का मीनिंग है किसान वीरों कॉमन रेल डायरैक्ट इंजैक्शन। वो मैं दस दिना हुण पूरा जिदा बोलिया कॉमन रेल डायरैक्ट इंजैक्शन। ये जिहड़ा थल्ले वाला किसान वीरों फिल्टर है इहदे च भी डीजल है। पहले डीजल इत्थे फिल्टर हुंदा, उस तो बाद उपर वाले इहदे च जांदा, फिर इहदे च डीजल जिहड़ा फिल्टर हो के जांदा साफ। तो जिहड़ी तुहानूं मैं कही है भी कॉमन रेल, यह देख लो यह दो नोजलां ते थल्ले पंप लगा जिदा तुसीं इहनूं कह सकदे हो ठुल्लू पंप टाइप। थल्लों दो नोजलां गईयां तां डीजल वालियां, ते उपर जाके किसान वीरों ये देख लो ये दो थल्ले वालियां जिहड़ियां गईयां वो, ते चार उपर 2 4 ते 6 टोटल 6 नोजलां हो गईयां किसान वीरों। दो थल्लों जिहड़ियां चल गईयां वो ते 4 होर कॉमन रेल बन गई ना। कॉमन रेल यह कॉमन इक्को ही होगी सारी। तो रेल का मीनिंग पूरी जिदा बनी दी इनू रेल कह देंगे। तो डायरैक्ट इंजैक्शन है जिहड़ा ओहदा मीनिंग दसना भी की है। डायरैक्ट है जिहड़ा सीधा। दूसरी साइड आ जाओ इधरों दिखाना तुहानूं। एक किसान वीरों देख सकते हो यह जिहड़े इंजन है, इंजन के उत्ते जिहड़े इन्हां नूं कहंदे इन्हां इंजैक्टर कहंदे आ। यह दो छोटे छोटे देख सकते हो तुसीं, इधरों दिखा देना लागू। एक इधर लगा इंजैक्टर तो एक वो लगा किसान वीरों पिछे, दो इंजैक्टर लगे आ। तो जिहड़ा इंजैक्टरां दा काम है एक किसान वीरों जिहड़ा थल्लों डीजल आंदा जिहड़ा तां नूं उन्होंने प्रैशर नाल पिस्टनां दे उत्ते मारदे आ किसान वीरों। इहो ही टेक्नोलॉजी है कॉमन रेल डायरैक्ट इंजैक्शन। थल्लों दो नोजलां थल्लों वालियां 2 ते 4 उपरों टोटल 6 हो जांदियां। ते इंजैक्टर लगे कॉमन रेल के थ्रू सीधा जिहड़ा डीजल आ पिस्टनां दे उपर पूरे प्रैशर नाल बजदा किसान वीरों। तो इहो ही है मीनिंग इसदा जिहड़ा हैगा हिसाब किताब कॉमन रेल का जिहड़ा ही। ये तो हो गया CRDI का मीनिंग किसान वीरों। तो बाकी इहदी तुसीं शेप वगैरह देख लो पहले CRDI दी। तो हुण उस तो बाद आ गया किसान वीरों इहदे च जिहड़ा CRDI वाला मॉडल है इहदे च EGR भी दिते दा कंपनी ने। एक तो आंदा भी जिदा EGR प्लस टर्बो, लेकिन इहदे च
ਟਰਬੋ ਨਹੀਂ ਹੈਗੀ ਕਿਸਾਨ ਵੀਰੋ, ਕੱਲਾ EGR ਹੈ। ਤਾਂ ਮੈਂ EGR ਦਾ ਵੀ ਅੱਜ ਤੁਹਾਨੂੰ ਦੱਸ ਦਿੰਦਾ। EGR ਦਾ ਕਿਆ ਮੀਨਿੰਗ ਹੁੰਦਾ। EGR ਦਾ ਮੀਨਿੰਗ ਹੈ ਕਿਸਾਨ ਵੀਰੋ ਐਗਜ਼ੌਸਟ ਰੀਸਰਕੂਲੇਸ਼ਨ ਗੈਸ। ਇਹ ਦੇਖ ਸਕਦੇ ਹੋ ਜਿੱਦਾਂ ਇਹ ਇੱਧਰੋਂ ਪਾਈਪ ਆਈ ਹੈ ਨਾ, ਇਹ ਜਿਹੜੀ ਪਾਈਪ ਹੈ ਇਹ ਉੱਧਰੋਂ ਆਈ ਆ ਆਪਣੇ ਐਗਜ਼ੌਸਟ। ਜਿਹੜਾ ਸਲੈਂਸਰ ਹੈ ਕਿਸਾਨ ਵੀਰੋ ਉਹਨੂੰ ਐਗਜ਼ੌਸਟ ਕਹਿ ਦਿੰਦੇ ਆ। ਐਗਜ਼ੌਸਟ 'ਚੋਂ ਜਿਹੜੀ ਗੈਸ ਆਉਂਦੀ ਹੈ ਇੱਧਰ ਨੂੰ ਥੋੜ੍ਹੀ, ਇਹ ਦੇਖ ਲਓ ਅੱਗੇ ਪੱਖੀਆਂ ਲੱਗੀਆਂ EGR ਵਾਲੀਆਂ ਪੂਰੀਆਂ, ਇਹ ਵੀ ਉੱਪਰ EGR ਵਾਲੀਆਂ ਮੋਟਰ ਲੱਗੀ ਆ। ਤੇ ਕਿਸਾਨ ਵੀਰੋ ਉਹੀ ਜਿਹੜੀ ਗੈਸ ਆ ਉਹ ਰੀਸਰਕੂਲੇਸ਼ਨ ਹੁੰਦੀ ਆ, ਫਿਰ ਇੱਧਰੋਂ ਦੀ ਹੋ ਕੇ ਤੇ ਫਿਰ ਇੰਜਨ ਨੂੰ ਚੱਲ ਜਾਂਦੀ ਆ। ਤੇ ਇਹੀ ਕੰਮ ਹੈ ਤੇ ਇਹੀ ਮੀਨਿੰਗ ਹੈ EGR ਦਾ, ਐਗਜ਼ੌਸਟ ਰੀਸਰਕੂਲੇਸ਼ਨ ਗੈਸ ਜਿਹੜੀ ਗੈਸ ਹੈ ਐਗਜ਼ੌਸਟ ਸਲੈਂਸਰ 'ਚੋਂ ਲੈ ਕੇ ਇੱਧਰ ਨੂੰ ਰੀਸਰਕੂਲੇਸ਼ਨ ਕਰਕੇ ਤੇ ਫਿਰ ਭੇਜ ਦੇਣੀ। ਇਹ CRDI ਵੀ ਦੱਸਦਾ ਤੁਹਾਨੂੰ, ਐਗਜ਼ੌਸਟ ਰੀਸਰਕੂਲੇਸ਼ਨ ਗੈਸ ਵੀ ਦੱਸਦਾ। EGR ਜਿਹਨੂੰ ਆਪਾਂ ਸ਼ੋਰਟ ਫੋਰਮ 'ਚ ਕਹਿ ਦਿੰਦੇ ਆ। ਤੇ ਕਾਮਨ ਰੇਲ ਡਾਇਰੈਕਟ ਇੰਜੈਕਸ਼ਨ ਦੀ ਜਿਹੜੀ ਸ਼ੋਰਟ ਫੋਰਮ CRDI ਤੇ ਫੁੱਲ ਫੋਰਮ ਦੱਸ ਹੀ ਦਿੱਤੀ ਤੁਹਾਨੂੰ ਮੈਂ ਮਤਲਬ। ਉਸ ਤੋਂ ਬਾਅਦ ਜਿਹੜੀ ਅਗਲੀ ਗੱਲ ਰਹਿ ਗਈ ਕਿਸਾਨ ਵੀਰੋ, ਇਹ ਦੇਖ ਸਕਦੇ ਹੋ ਉੱਪਰ ਇਹ ਜਿਹੜੀ ਢੋਲਕੀ ਜੀ ਲੱਗੀ ਆ, ਇਹਦਾ ਕੀ ਕੰਮ ਹੈ। ਇਹਦਾ ਕੰਮ ਕਿਸਾਨ ਵੀਰੋ ਇਸ ਕਰਕੇ ਦਿੱਤੀ ਆ ਕੰਪਨੀ ਨੇ, ਜਿੱਦਾਂ ਟਰੈਕਟਰ ਦੀ ਆਵਾਜ਼ ਜ਼ਿਆਦਾ ਹੁੰਦੀ ਆ ਤੇ ਆਵਾਜ਼ ਨੂੰ ਸਾਇਲੈਂਟ ਕਰਨ ਲਈ ਜਿਹੜੀ ਵਾਈਬ੍ਰੇਸ਼ਨ ਆ ਟਰੈਕਟਰ 'ਚ ਉਹ ਘੱਟ ਹੋਏ। ਤੇ ਇਹਦਾ ਕੰਮ ਕਿਸਾਨ ਵੀਰੋ ਇਹੋ ਹੀ ਆ ਮੀਨਿੰਗ। ਜਿਹੜੀ ਗੈਸ ਆ ਤੁਹਾਡੇ ਜਿੱਦਾਂ ਕਿਸਾਨ ਵੀਰ ਖੇਤਾਂ 'ਚ ਚਲਾਉਂਦੇ ਆ ਤੇ ਆਪਣੇ ਇਹ ਢੋਲਕੀ ਆ, ਤੇ ਜਿਹੜੀ ਦੀ ਆਵਾਜ਼ ਹੈ ਨਾ ਉਹ ਇਰੀਟੇਟ ਕਰਦੀ ਆ ਮੀਨਿੰਗ। ਬੰਦਾ ਕਿਸੇ ਥੋੜਾ ਖਿੱਚ ਜਾਂਦਾ ਜਿੱਦਾਂ ਆਵਾਜ਼ ਨਹੀਂ ਜ਼ਿਆਦਾ ਜਿਹੜੇ ਨੋਰਮਲ ਟਰੈਕਟਰ ਆ। ਤੇ ਕੰਪਨੀ ਨੇ ਹੁਣ ਜਿਹੜੀ ਟੈਕਨੋਲੋਜੀ ਆ ਨਵੀਂ ਇਹ ਵੀ ਚ ਦੇਤੀ ਆ। ਇੱਕ ਤੇ ਵਾਈਬ੍ਰੇਸ਼ਨ ਨੂੰ ਘੱਟ ਕਰ ਦਿੰਦੇ ਆ, ਟਰੈਕਟਰ ਨੂੰ ਪੂਰਾ ਸਮੂਥ ਕਰ ਦਿੰਦੇ ਆ, ਇੱਕ ਸਾਇਲੈਂਟ ਕਰ ਦਿੰਦੇ ਆ, ਆਵਾਜ਼ ਘੱਟ ਹੋ ਜਾਂਦੀ ਆ ਤੇ ਚਲਾਉਣ 'ਚ ਪੂਰੀ ਗੱਡੀ ਵਾਲੀ ਫੀਲਿੰਗ ਆਉਂਦੀ ਆ ਕਿਸਾਨ ਵੀਰੋ। ਇਹ ਕੁਛ ਗੱਲਬਾਤ ਸੀ ਜਿਹੜੀ ਇਹਦੇ ਇੰਜਨ ਦੀ ਸੀ। ਤੇ ਬਾਕੀ ਬਨਾਵਟ ਵਗੈਰਾ ਦੇਖ ਲਓ ਇੱਧਰੋਂ। ਇੱਕ ਲਿਫਟ ਵਾਲਾ ਪੰਪ ਹੈ ਤੇ ਇੱਕ ਪਾਵਰ ਸਟੀਅਰਿੰਗ ਦਾ ਪੰਪ ਹੈ। ਸਲੈਂਸਰ ਦੀ ਵੀ ਜਿਹੜੀ ਬਨਾਵਟ ਹੈ ਕੰਪਨੀ ਨੇ ਚੇਂਜ ਕਰਤੀ ਆ। ਤੇ ਜੇ ਇਹਦੇ ਆਪਾਂ HP ਦੀ ਗੱਲ ਕਰ ਲਈਏ ਕਿਸਾਨ ਵੀਰੋ, ਮੇਰੇ ਖਿਆਲ ਨਾਲ ਕੋਈ 55 HP ਕੈਟਾਗਰੀ ਦਾ, 55 ਦਾ ਨਾ ਬਾਈ, 55 HP ਕੈਟਾਗਰੀ ਆ। ਤੇ ਜਿਹੜੇ ਇਹਦੇ ਟਾਇਰ ਆ ਉਹ ਉਹੀ ਆ ਕਿਸਾਨ ਵੀਰੋ ਜਿਹੜੇ ਪਹਿਲੇ ਆਉਂਦੇ ਸੀ 750 16 ਦੇ ਫਰੰਟ ਟਾਇਰ ਆ ਤੇ 16 928 ਦੇ ਬੈਕ ਆ। JK ਕੰਪਨੀ ਦੇ ਟਾਇਰ ਪੇਦੇ ਆ, ਗੁੱਡੀਅਰ ਦੇ ਅਗਲੇ ਆ। ਤੇ ਜਿਹੜਾ ਇਹ ਤੋਂ ਪਹਿਲੇ ਮਾਡਲ ਆਉਂਦਾ ਸੀ ਉਹ ਵੀ ਦਿਖਾਵਾਂਗੇ ਤੁਹਾਨੂੰ, ਅੰਦਰ ਖੜਾ ਕਿਸਾਨ ਵੀਰੋ। ਉਹਦੇ 'ਚ ਕੰਪਨੀ ਨੇ ਹੀਟ ਗਾਰਡ ਨਹੀਂ ਦਿੱਤੇ ਦੇ। ਅੱਜ ਦਾ ਸ਼ੀਲਡਾਂ ਦੇਖ ਸਕਦੇ ਹੋ ਨਾ ਸ਼ੀਸ਼ੇ, ਇਹ ਜਿਹੜੀ ਇੰਜਨ ਦੀ ਗਰਮ ਹਵਾ ਸਿੱਧੀ ਕਿਸਾਨ ਦੇ ਪੈਰਾਂ ਤੱਕ ਜਾਂਦੀ ਸੀ। ਲੇਕਿਨ ਇਹ ਜਿਹੜਾ CRDI ਵਾਲਾ ਮਾਡਲ ਹੈ ਕੰਪਨੀ ਨੇ ਸ਼ੀਸ਼ੇ ਵੀ ਦੇ ਦਿੱਤੇ ਆ। ਪੂਰਾ ਮੀਨਿੰਗ ਜਿਹੜੀ ਸੇਫਟੀ ਆ, ਸੁਵਿਧਾ ਦਾ ਧਿਆਨ ਰੱਖਿਆ ਕਿਸਾਨ ਦੀ ਵੀ ਗਰਮ ਹਵਾ ਜਿਹੜੀ ਉਹਦੇ ਪੈਰ ਤੱਕ ਨਾ ਜਾ ਪਾਏ ਤੇ ਜਿਹੜਾ ਲੰਮੇ ਸਮੇਂ ਤੱਕ ਕਿਸਾਨ ਕੰਮ ਕਰ ਪਾਏ ਖੇਤਾਂ 'ਚ। ਤੇ ਬਾਕੀ ਜਿਹੜੇ ਦਾ ਪੈਰ ਵਾਲੀ ਰੇਸ ਵਾਲਾ ਪੈਡਲ ਆ ਉਹ ਪੂਰਾ ਗੱਡੀਆਂ ਵਾਲਾ ਕਿਸਾਨ ਵੀਰੋ। ਆ ਦੇਖ ਲਓ ਗੱਡੀਆਂ 'ਚ ਵੀ ਇਦਾਂ ਦੇ ਪੈਡਲ ਆਉਂਦੇ ਆ। ਤੇ ਜਿਹੜਾ ਫਰੰਟ ਐਕਸਲ ਆ ਉਹ ਐਡਜਸਟੇਬਲ ਹੈ। ਇਹਦਾ ਸਟ੍ਰੇਟ ਦੀ ਜਿਹੜੀ ਚੌੜਾਈ ਆ ਤੁਸੀਂ ਵੱਧ ਘੱਟ ਕਰ ਸਕਦੇ ਹੋ। ਤੇ ਇੱਕ ਹੋਰ ਹੈ ਕਿਸਾਨ ਵੀਰੋ, ਜਿਹੜਾ ਨੋਵੋ ਸੀਰੀਜ਼ 'ਚ ਮਾਡਲ ਆਉਂਦਾ ਇਹਦੇ ਥੱਲੇ ਨਾ ਇੱਕ ਪਲੇਟ ਲੱਗੀ ਦੀ ਹੁੰਦੀ ਆ। ਜੇ ਤਾਂ ਕਿਸੇ ਮਾਡਲ ਦੇ ਥੱਲੇ ਪਲੇਟ ਹੈਗੀ ਆ ਤਾਂ ਉਹਦਾ ਤੁਸੀਂ ਫਰੰਟ ਹਿੱਸਾ ਚੇਂਜ ਕਰਕੇ ਉਹਨੂੰ 4x4 ਵੀ ਕਰ ਸਕਦੇ ਹੋ। ਲੇਕਿਨ ਉਹ ਕਿਸੇ ਮਾਡਲ 'ਚ ਆਉਂਦੀ ਹੈ, ਸਾਰਿਆਂ 'ਚ ਨਹੀਂ ਆਉਂਦੀ। ਤੇ ਹੁਣ ਆਪਾਂ ਚੱਲਦੇ ਹਾਂ ਕਿਸਾਨ ਵੀਰੋ ਉੱਪਰ। ਬਾਈ ਇਹਦੀ ਸ਼ੋਅ ਕਰੋ ਬੰਦ ਪਹਿਲੇ ਤੇ ਯਾਰ, ਸ਼ੋਅ ਕਿਸਾਨ ਵੀਰੋ ਕਰ ਦਿੰਦੇ ਆ ਆਪਾਂ ਬੰਦ ਹੁਣ ਟਰੈਕਟਰ ਦੀ। ਤੇ ਉੱਪਰ ਚੱਲਦੇ ਆ ਤਾਂ ਤੁਹਾਨੂੰ ਆਵਾਜ਼ ਸੁਣਾਉਂਦੇ ਆ ਸਟਾਰਟ ਕਰਕੇ ਇਹਦੀ। ਇਹ ਦੇਖ ਲਓ ਪਹਿਲੇ ਤਾਂ ਮੀਟਰ ਔਨ ਕਰਕੇ ਦਿਖਾ ਦਿੰਦੇ ਆ। ਇਹ ਮੀਟਰ ਹੋ ਗਿਆ ਕਿਸਾਨ ਵੀਰੋ ਔਨ। ਇਹ ਬਾਕੀ ਪੂਰੀ ਇਨਫੋਰਮੇਸ਼ਨ ਵਗੈਰਾ ਆਉਂਦੀ ਪਈ ਹੈ ਮੀਟਰ ਤੇ। ਤੇ CRDI ਦੀ ਇੱਕ ਇਹ ਨਿਸ਼ਾਨੀ ਹੈ ਕਿਸਾਨ ਵੀਰੋ, ਦੇਖ ਲਿਆ ਨੋਰਮਲ ਹੈ, ਨੋਰਮਲ ਮੋਡ। ਇਹ ਡੀਜ਼ਲ ਸੇਵਰ ਤੇ ਇਹ ਪਾਵਰ। ਤੇ ਜਿਹੜਾ ਡੀਜ਼ਲ ਸੇਵਰ ਤੇ ਕਿਸਾਨ ਵੀਰੋ ਜੇ ਇਹਨੂੰ ਇਹਦੇ 'ਤੇ ਚਲਾਓਗੇ ਤਾਂ ਮੇਰੇ ਖਿਆਲ ਨਾਲ ਕੋਈ ਅਪਰੋਕਸ 46 ਜਾਂ 47 ਇੰਨੀ ਕੁ HP ਕੱਢਦਾ ਇੰਜਨ ਇਹਦਾ, HP ਦਾ ਹੋ ਜਾਂਦਾ। ਜੇ ਤੁਸੀਂ ਨੋਰਮਲ ਤੇ ਕਰ ਲੋਗੇ ਇਹਨੂੰ ਤਾਂ ਨੋਰਮਲ ਤੇ ਮੇਰੇ ਖਿਆਲ ਨਾਲ 52 HP 'ਚ ਹੋ ਜਾਂਦਾ ਇਹਦਾ ਇੰਜਨ। ਤੇ ਜੇ ਪਾਵਰ ਤੇ ਕਰ ਲੋਗੇ ਤੇ 55 HP 'ਚ, ਮੀਨਿੰਗ ਜਿੰਨੀ ਦੀ ਅਸਲੀ HP ਆ 55 ਉਹ ਪਾਵਰ ਤੇ ਆ। ਤੇ ਜੇ ਉੱਤੇ ਨਹੀਂ ਚਲਾਉਣਾ ਤਾਂ ਸਮਝ ਲਓ ਤੁਸੀਂ ਜਿੱਦਾਂ ਛੋਟੇ ਟਰੈਕਟਰਾਂ ਦਾ ਕੰਮ ਲੈ ਸਕਦੇ ਹੋ ਦੋਨੋਂ ਮੋਡ ਤੇ। ਤੇ ਡੀਜ਼ਲ ਖਰਚਾ ਵੀ ਘੱਟ ਹੈ ਦੋਨੇ ਮੋਡ, ਨੋਰਮਲ ਤੇ ਡੀਜ਼ਲ ਸੇਵਰ। ਬਾਕੀ ਚਾਬੀ ਵੀ ਮੈਂ ਦੱਸਣਾ ਤੁਹਾਨੂੰ, ਛੋਟੀ ਜੀ ਕਰਤੀ ਹੈ ਕਿਸਾਨ ਵੀਰੋ ਚਾਬੀ। ਇਹ ਦੇਖਿਓ ਪਹਿਲੀ ਚਾਬੀ ਕਿੱਦਾਂ ਆਉਂਦੀ ਹੈ, ਹੁਣ ਦੇਖੋ ਨਵੀਆਂ ਚਾਬੀ ਜਿਹੜੀ ਆ ਛੋਟੀ ਜਿਹੀ ਚਾਬੀ ਹੈ ਕਿਸਾਨ ਵੀਰੋ ਇਹਦੀ, ਬੜੀ ਪਿਆਰੀ ਆ, ਸਾਈਜ਼ ਛੋਟਾ, ਕੰਮ ਉਹੀ ਆ ਇਹਦਾ ਵੀ। ਤੇ ਇਹ ਕੁਛ ਗੱਲਬਾਤ ਸੀ। ਤੇ ਹੁਣ ਕਿਸਾਨ ਵੀਰੋ ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਤੁਹਾਨੂੰ ਆਵਾਜ਼ ਸੁਣਵਾ ਦਿੰਦਾ, ਫਿਰ ਸਟਾਰਟ ਕਰਕੇ ਥੋੜਾ ਮਾੜਾ ਜਿਹਾ ਚਲਾ ਕੇ ਵੀ ਚੈੱਕ ਕਰ ਲੈਂਦੇ ਆ। ਇੱਧਰੋਂ ਪਹਿਲੇ ਆਪਾਂ ਇਹ ਜਿਹੜਾ ਹੈ ਕਿਸਾਨ ਵੀਰੋ ਇਹਨੂੰ ਕਰਾਂਗੇ ਨਿਊਟਰਲ ਤੇ ਫਿਰ ਇਹਨਾਂ ਸਟਾਰਟ ਹੋਣਾ। ਹੁਣ ਦੇਖੋ ਸਟਾਰਟ ਹੋ ਜਾਏਗਾ, ਹੁਣ ਸਟਾਰਟ ਹੋ ਗਿਆ। ਤੇ ਇੱਧਰੋਂ ਪਾ ਲੈਂਦੇ ਆਪਾਂ ਹਾਈ ਗੇਅਰ ਤੇ ਇਹ ਪਹਿਲਾ ਗੇਅਰ ਪਾ ਲਿਆ। ਆਵਾਜ਼ ਸੁਣ ਲਓ ਕਿਸਾਨ ਵੀਰੋ। ਬਾਕੀ ਥੋੜਾ ਜਿਹਾ ਤੁਹਾਨੂੰ ਚਲਾ ਕੇ ਮੈਂ ਦੱਸ ਦਿੰਦਾ, ਚੈੱਕ ਕਰ ਲੈਂਦੇ ਆਪਾਂ। CRDI ਮਾਡਲ
ਚਾਬੀ ਤੋਂ ਹੀ ਬੰਦ ਹੈ ਕਿਸਾਨ ਵੀਰੋ। ਇਹ ਦੇਖ ਲਓ ਜਿਹੜੀ CRDI ਦੀ ਇੱਕ ਹੋਰ ਖਾਸ ਗੱਲ ਹੈ ਉਹ ਇਹ ਹੈ, CRDI ਇੰਜਨ ਤੇ ਰੂਟਰੀ ਪੰਪ ਇਹ ਚਾਬੀ ਤੋਂ ਹੀ ਸਟਾਰਟ ਹੈ ਤੇ ਚਾਬੀ ਤੋਂ ਹੀ ਬੰਦ ਆ ਗੱਡੀ ਆ। ਨਹੀਂ ਤਾਂ ਨੋਰਮਲ ਜਿਹੜੇ ਇਨਲਾਈਨ ਪੰਪ ਹੈ ਸਟਾਰਟ ਚਾਬੀ ਤੋਂ ਹੀ ਆ, ਉਹ ਬੰਦ ਹੁੰਦੇ ਲਈ ਚੋਕ ਦਿੰਦੀ ਆ ਕੰਪਨੀ ਵੱਖਰੀ, ਲੇਕਿਨ ਇਹਦੀ ਚੋਕ ਨਹੀਂ ਹੈਗੀ, ਇਹ ਪੂਰਾ ਇਲੈਕਟ੍ਰੋਨਿਕ ਆ, ਇਲੈਕਟ੍ਰੋਨਿਕ ਟਰੈਕਟਰ ਹੈ ਤੇ ਚਾਬੀ ਤੋਂ ਬੰਦ ਹੈ, ਚਾਬੀ ਤੋਂ ਸਟਾਰਟ ਹੈ। ਤੇ ਬਾਕੀ ਇੱਕ ਚੀਜ਼ ਹੋਰ ਦਿਖਾ ਦਿੰਦਾ, ਜੇ ਤੁਹਾਨੂੰ ਕੱਲ੍ਹ ਨੂੰ ਕੋਈ ਸਮੱਸਿਆ ਆਏ ਕਿਸਾਨ ਵੀਰੋ ਇਹਦੇ ਇੰਜਨ 'ਚ, ਤੇ ਇਹ ਜਿਹੜਾ ਥੱਲੇ ਤੁਸੀਂ ਦੇਖ ਸਕਦੇ ਹੋ ਰਬੜ, ਇਹਨੂੰ ਲਵਾ ਕੇ ਨਾ ਇਹਦੇ 'ਚ ਇੱਕ ਉਹ ਦਿੱਤੇ ਦਾ ਆਪਣੇ ਜੈਕ ਟਾਈਪ ਛੋਟਾ ਜਿਹਾ, ਤੇ ਲੈਪਟੋਪ ਨਾਲ ਕਨੈਕਟ ਕਰ ਸਕਦੇ ਹੋ, ਤੇ ਪੂਰਾ ਇੰਜਨ ਆ ਜਿਹੜਾ ਸਕੈਨ ਹੋਏਗਾ, ਕਨੈਕਟ ਕਰਕੇ ਤੇ ਲੈਪਟੋਪ 'ਚ ਹੀ ਪੂਰੀ ਸਕੈਨਿੰਗ ਹੋਏਗੀ, ਤੇ ਫਿਰ ਖਰਾਬੀ ਪਤਾ ਚੱਲੇਗੀ ਵੀ ਇੰਜਨ 'ਚ ਖਰਾਬੀ ਕੀ ਆ। ਤੇ ਉਹ ਥੱਲੇ ਦਿੱਤਾ ਕਿਸਾਨ ਵੀਰੋ। ਬਾਕੀ ਇਹ ਜਿਹੜਾ ਮਾਡਲ ਹੈ ਇਹ ਬਿਨਾ ਸ਼ਟਲ ਗੇਅਰ ਤੋਂ ਹੈ ਕਿਸਾਨ ਵੀਰੋ, ਇਹਦੇ 'ਚ ਸ਼ਟਲ ਗੇਅਰ ਨਹੀਂ ਹੈਗਾ, ਇਹ ਨੋਰਮਲ ਆ, ਤਾਂ ਹੀ ਬੈਕ ਗੇਅਰ ਇਹਦਾ ਉੱਧਰ ਦੇਤਾ ਕੰਪਨੀ ਨੇ ਦੂਸਰੀ ਸਾਈਡ, ਤੇ ਹਾਈ ਲੋ ਮੀਡੀਅਮ। ਹੁਣ ਬਾਕੀ ਜੇ ਕਹਿੰਦੇ ਹੋ ਤਾਂ ਥੋੜਾ ਬੈਕ ਹਿੱਸਾ ਦਿਖਾ ਦਿੰਦਾ ਟਰੈਕਟਰ ਦਾ। ਇਹ ਦੇਖ ਲਓ ਬੈਕ ਹਿੱਸੇ ਦੀ ਜੇ ਗੱਲ ਕਰੀਏ ਆਪਾਂ, ਡਬਲ ਡਿਸਟਰੀਬਿਊਟਰ ਦੇ ਨਾਲ ਹੈ, ਤੇ ਹੈਵੀ ਟਿਊਬਾਂ ਇਹਦੀਆਂ ਪਿਛਲੀਆਂ। ਤੇ ਜੇ ਹੋਰ ਥੋੜੀ ਗੱਲ ਕਰੀਏ ਆਪਾਂ ਇਹਦੀ ਮੈਕਸਿਮਮ PTO HP ਪਾਵਰ ਦੀ, ਤੇ 55.9 ਮੀਨਿੰਗ 55 PTO HP ਆ। SFC ਆ ਜਿਹੜੀ ਸਪੈਸੀਫਿਕ ਫਿਊਲ ਕੰਜਪਸ਼ਨ, ਉਹ 264/197 ਮੰਥ ਐਂਡ ਈਅਰ ਆਫ ਮੈਨੂਫੈਕਚਰਿੰਗ ਮਾਰਚ 2022 ਦਾ ਬਣੇਦਾ ਕਿਸਾਨ ਵੀਰੋ। ਅਰਜੁਨ ਨੋਵੋ DI PP ਪਾਵਰ ਪਲੱਸ। ਤੇ ਇਹ ਕੁਛ ਜਾਣਕਾਰੀ ਸੀ ਕਿਸਾਨ ਵੀਰੋ, ਬਾਕੀ ਰੇਟ ਵਗੈਰਾ ਮੈਂ ਪੁੱਛ ਲਾਂਗਾ ਏਜੰਸੀ 'ਚੋਂ, ਤਾਂ ਤੁਸੀਂ ਕਮੈਂਟ ਬਾਕਸ 'ਚ ਪੁੱਛ ਲਿਓ ਜੇ ਰੇਟ ਬਾਰੇ ਕੋਈ ਜਾਣਕਾਰੀ ਲੈਣੀ ਹੋਏਗੀ। ਤਾਂ ਆਪਾਂ ਕਰਦੇ ਹਾਂ ਫਿਰ ਵੀਡੀਓ ਨੂੰ ਐਂਡ, ਤੇ ਮਿਲਾਂਗੇ ਕਿਸੇ ਨਵੀਂ ਵੀਡੀਓ 'ਚ ਨਵੇਂ ਟਰੈਕਟਰ ਨਾਲ। ਤਦ ਤੱਕ ਲਈ ਰਾਮ ਰਾਮ, ਸਤਿ ਸ਼੍ਰੀ ਅਕਾਲ, ਨਮਸਕਾਰ।